Good morning dear students. ਅੱਜ ਆਪਾਂ ਮਾਡਰਨ ਪੀਰੀਓਡਿਕ ਟੇਬਲ ਦੇ ਫਰਦਰ ਕੁਐਸਚਨਸ ਤੁਹਾਡੇ ਨਾਲ ਡਿਸਕਸ ਕਰਨ ਜਾ ਰਹੇ ਹਾਂ। ਵੈਰੀ ਇੰਪੋਰਟੈਂਟ ਕੁਐਸਚਨ ਐਗਜ਼ਾਮੀਨੇਸ਼ਨ ਪੁਆਇੰਟ ਆਫ ਵਿਊ ਨਾਲ ਇਵਨ ਵੈਰੀ ਇੰਪੋਰਟੈਂਟ ਕੁਐਸਚਨ ਮਲਟੀਪਲ ਚੋਇਸ ਜਿਹੜੇ ਬੱਚੇ ਸਾਡੇ ਕੋਲ ਤਿਆਰੀ ਕਰ ਰਹੇ ਨੇ ਪੰਜਾਬ ਮੈਰੀਟੋਰੀਅਸ ਟੈਸਟ ਦੀ ਉਹਨਾਂ ਲਈ ਵੀ ਬਹੁਤ ਇੰਪੋਰਟੈਂਟ ਹੈ। ਔਰ ਆਰ ਫਰਸਟ ਕੁਐਸਚਨ ਇਜ਼ ਕਿ ਜਿਹੜਾ ਲੀਥੀਅਮ ਹੈ, ਸੋਡੀਅਮ ਹੈ, ਪੋਟਾਸ਼ੀਅਮ ਹੈ, ਇਹ ਸਾਰੀਆਂ ਧਾਤਾਂ ਨੇ ਯਾਨੀ ਮੈਟਲਸ ਹਨ ਜੋ ਪਾਣੀ ਨਾਲ ਪ੍ਰਤੀਕਿਰਿਆ ਕਰਕੇ ਹਾਈਡਰੋਜਨ ਗੈਸ ਬਣਾਉਂਦੀਆਂ ਨੇ। ਵੈਨਐਵਰ ਦੇ ਰਿਐਕਟ ਵਿਦ ਵਾਟਰ ਕਿਹੜੀ ਗੈਸ ਬਣਾਉਂਦੀਆਂ ਨੇ? ਹਾਈਡਰੋਜਨ। ਇਹਨਾਂ ਤੱਤਾਂ ਦੇ ਪਰਮਾਣੂਆਂ ਵਿੱਚ ਕੀ ਸਮਾਨਤਾ ਹੈ ਬੇਟਾ? ਤੇ ਜੇ ਮੈਂ ਗੱਲ ਕਰਾਂ ਜਿਹੜਾ ਲੀਥੀਅਮ ਹੈ, ਸੋਡੀਅਮ ਹੈ, ਪੋਟਾਸ਼ੀਅਮ ਹੈ, ਇਹਨਾਂ 'ਚ ਇਹੀ ਸਮਾਨਤਾ ਹੈ ਕਿ ਜਿਹੜੀ ਲੀਥੀਅਮ ਦੀ ਇਲੈਕਟ੍ਰੋਨਿਕ ਕੌਨਫੀਗਰੇਸ਼ਨ ਹੈ 2-1 ਹੈ, ਸੋਡੀਅਮ ਦੀ 2-8-1 ਹੈ, ਪੋਟਾਸ਼ੀਅਮ ਦੀ 2-8-8-1 ਹੈ। ਇਹਦਾ ਮਤਲਬ ਤਿੰਨਾਂ ਦੇ ਬਾਹਰਲੇ ਸ਼ੈੱਲ ਵਿੱਚ ਇੱਕ ਇਲੈਕਟ੍ਰੋਨ ਹੈ। ਜੇ ਤੁਸੀਂ ਦੇਖੋ ਤੇ ਇਹਨਾਂ ਵਿੱਚ ਉਹਨਾਂ ਨੇ ਸਮਾਨਤਾ ਪੁੱਛੀ ਹੈ ਤਾਂ ਤੁਸੀਂ ਇਹਨਾਂ ਵਿੱਚ ਇਹੀ ਸਮਾਨਤਾ ਲਿਖੋਗੇ ਕਿ ਇਹਨਾਂ ਤੱਤਾਂ ਵਿੱਚ ਸਮਾਨਤਾ ਇਹੀ ਹੈ ਕਿ ਇਹਨਾਂ ਦੀ ਇਲੈਕਟ੍ਰੋਨਿਕ ਤਰਤੀਬ ਤੋਂ ਪਤਾ ਲੱਗਦਾ ਹੈ ਕਿ ਇਹਨਾਂ ਦੇ ਬਾਹਰਲੀ ਸ਼ੈੱਲ ਵਿੱਚ ਇੱਕ ਇਲੈਕਟ੍ਰੋਨ ਹੈ। ਅਗਲਾ ਕੁਐਸਚਨ ਡਿਸਕਸ ਕਰਾਂਗੇ। ਹੀਲੀਅਮ ਇੱਕ ਕਿਰਿਆਸ਼ੀਲ ਗੈਸ ਹੈ ਜਦਕਿ ਨਿਓਨ ਦੀ ਕਿਰਿਆਸ਼ੀਲਤਾ ਬਹੁਤ ਹੀ ਘੱਟ ਹੈ। ਇਹਨਾਂ ਦੇ ਪਰਮਾਣੂਆਂ ਵਿੱਚ ਕੀ ਸਮਾਨਤਾ ਹੈ ਬੇਟਾ? ਤੁਹਾਨੂੰ ਵੀ ਪਤਾ ਹੈ ਕਿ ਹੀਲੀਅਮ ਵੀ ਜਿਹੜੀ ਹੈ ਉਹ ਵੀ ਸਾਡੇ ਕੋਲ ਜਿਹੜੀ ਨੋਬਲ ਗੈਸ ਹੈ ਤੇ ਨਿਓਨ ਹੈ ਉਹ ਵੀ ਸਾਡੇ ਕੋਲ ਨੋਬਲ ਗੈਸ ਹੈ, ਪਰ ਇਹਨਾਂ ਦੇ ਬਾਹਰਲੇ ਸ਼ੈੱਲ ਵਿੱਚ ਜਿਹੜੇ ਇਲੈਕਟ੍ਰੋਨ ਹਨ ਉਹ ਕੋਈ ਆਜ਼ਾਦ ਨਹੀਂ ਹੈ, ਕਿਉਂਕਿ ਜੇ ਤੁਸੀਂ ਦੇਖੋ ਤੇ ਹੀਲੀਅਮ ਦੇ ਬਾਹਰਲੇ ਸ਼ੈੱਲ 'ਚ ਕਿੰਨੇ ਇਲੈਕਟ੍ਰੋਨ ਹੈ? 2, ਠੀਕ ਹੈ। ਤੇ ਜੇ ਮੈਂ ਨਿਓਨ ਦੀ ਗੱਲ ਕਰਾਂ ਤੇ ਉਹਦੇ ਬਾਹਰਲੇ ਸ਼ੈੱਲ 'ਚ ਕਿੰਨੇ ਇਲੈਕਟ੍ਰੋਨ ਹੈ? 2 ਤੇ 8। ਪਰ ਨਿਓਨ ਦਾ ਤੁਹਾਨੂੰ ਪਤਾ ਹੈ ਇਹਨੂੰ ਕਹਿੰਦੇ ਆ, ਪਹਿਲੇ ਸ਼ੈੱਲ ਨੂੰ ਕਹਿੰਦੇ ਕੇ ਸ਼ੈੱਲ, ਠੀਕ ਹੈ ਨਾ, ਦੂਜੇ ਸ਼ੈੱਲ ਨੂੰ ਕਹਿੰਦੇ ਐਲ ਸ਼ੈੱਲ। ਜਿਹੜਾ ਹੀਲੀਅਮ ਹੈ ਉਹਦਾ ਕੇ ਸ਼ੈੱਲ ਸਿਰਫ ਭਰਿਆ ਹੋਇਆ ਹੈ, ਪਰ ਜੇ ਮੈਂ ਨਿਓਨ ਦੀ ਗੱਲ ਕਰਾਂ ਤੇ ਉਹਦਾ ਕੇ ਤੇ ਐਲ ਸ਼ੈੱਲ ਦੋਨੋਂ ਭਰੇ ਹੋਏ ਹੈ। ਕੇ ਸ਼ੈੱਲ ਵਿੱਚ 2 ਇਲੈਕਟ੍ਰੋਨ ਹਨ ਅਤੇ ਐਲ ਵਿੱਚ ਕਿੰਨੇ ਨੇ? 8 ਇਲੈਕਟ੍ਰੋਨ। ਇਸ ਲਈ ਨਿਓਨ ਪੂਰੀ ਤਰ੍ਹਾਂ ਉਹਦੀ ਪ੍ਰਤੀਕਿਰਿਆਸ਼ੀਲਤਾ ਘੱਟ ਹੈ ਬਿਕੋਜ਼ ਉਹ ਪੂਰੀ ਤਰ੍ਹਾਂ ਸਟੇਬਲ ਹੈ। ਠੀਕ ਹੈ ਬੇਟਾ, ਪੂਰੀ ਤਰ੍ਹਾਂ ਸਟੇਬਲ ਹੈ, ਪੂਰੀ ਤਰ੍ਹਾਂ ਉਹ ਕੀ ਕਹਿੰਦੇ ਆ ਕਿ ਨਿਓਨ ਗੈਸ ਪੂਰੀ ਤਰ੍ਹਾਂ ਸਟੇਬਲ ਹੈ। ਬੇਟਾ ਨੈਕਸਟ ਕੁਐਸਚਨ ਇਜ਼ ਵੈਰੀ ਇੰਪੋਰਟੈਂਟ ਐਗਜ਼ਾਮੀਨੇਸ਼ਨ ਪੁਆਇੰਟ ਆਫ ਵਿਊ ਦੇ ਨਾਲ ਇਹ ਕੁਐਸਚਨ ਬਹੁਤ ਇੰਪੋਰਟੈਂਟ ਹੈ। ਆਧੁਨਿਕ ਆਵਰਤੀ ਸਾਰਣੀ ਵਿੱਚੋਂ ਪਹਿਲੇ 10 ਤੱਤਾਂ ਵਿੱਚੋਂ ਕਿਹੜੀਆਂ ਧਾਤਾਂ ਨੇ? ਪਹਿਲੇ ਤਾਂ ਬੇਟਾ ਮੈਂ ਤੁਹਾਨੂੰ ਕਿਹਾ ਕਿ ਟਿਪਸ ਐਂਡ ਟ੍ਰਿਕਸ 'ਚ ਤੁਹਾਡੀ ਵੀਡੀਓ ਹੈ ਤਾਂ ਤੁਸੀਂ ਉਹਨੂੰ ਯਾਦ ਕਰੋ, ਠੀਕ ਹੈ ਨਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਹਾਈਡਰੋਜਨ, ਹੀਲੀਅਮ, ਲੀਥੀਅਮ, ਬ੍ਰਿਲੀਅਮ, ਬੋਰੋਨ, ਕਾਰਬਨ, ਨਾਈਟ੍ਰੋਜਨ, ਆਕਸੀਜਨ, ਫਲੋਰੀਨ, ਇਹ ਸਾਡੇ ਜਿਹੜੇ ਹੈਗੇ ਆ 10 ਪਹਿਲੇ ਤੱਤ ਹਨ। ਇਹਨਾਂ ਵਿੱਚੋਂ ਲੀਥੀਅਮ ਅਤੇ ਬ੍ਰਿਲੀਅਮ ਧਾਤਾਂ ਨੇ, ਠੀਕ ਹੈ ਬੇਟਾ। ਕਿਹੜੀਆਂ 2 ਧਾਤਾਂ ਨੇ? ਲੀਥੀਅਮ ਅਤੇ ਬ੍ਰਿਲੀਅਮ। ਇਹ ਮਲਟੀਪਲ ਚੋਇਸ ਲਈ ਵੀ ਵੈਰੀ ਇੰਪੋਰਟੈਂਟ ਕੁਐਸਚਨ ਕਿ ਇਨ ਦਾ ਫਸਟ 2 in the periodic table from first 10 elements which 2 elements are metals? ਆਨਸਰ ਹੈ ਲੀਥੀਅਮ ਤੇ ਬ੍ਰਿਲੀਅਮ। ਅਗਲਾ ਕੁਐਸਚਨ ਕਰਾਂਗੇ। ਆਵਰਤੀ ਸਾਰਣੀ ਵਿੱਚ ਇਹਨਾਂ ਦੇ ਸਥਾਨ ਦੇ ਆਧਾਰ ਤੇ ਇਹਨਾਂ ਵਿੱਚੋਂ ਕਿਸ ਤੱਤ ਵਿੱਚ ਸਭ ਤੋਂ ਵੱਧ ਧਾਤਵੀ ਗੁਣ ਹਨ? ਦਿੱਤੇ ਹੋਏ ਬੇਟਾ ਨੀਚੇ ਤੁਹਾਨੂੰ ਗੈਲੀਅਮ ਦਿੱਤਾ ਹੋਇਆ ਹੈ, ਜਰਮੇਨੀਅਮ ਦਿੱਤਾ ਹੋਇਆ, ਆਰਸੇਨਿਕ, ਸਿਲੀਨੀਅਮ ਔਰ ਤੁਹਾਨੂੰ ਬ੍ਰਿਲੀਅਮ। ਇਹਦੇ ਵਿੱਚ ਕਹਿੰਦੇ ਗੈਲੀਅਮ ਸਭ ਤੋਂ ਵੱਧ ਧਾਤਵੀ ਹੈ ਯਾਨੀ ਮੈਟੈਲਿਕ ਹੈ। ਪੀਰੀਅਡ ਵਿੱਚ ਖੱਬੇ ਤੋਂ ਸੱਜੇ ਪਾਸੇ ਵੱਲ ਜਾਂਦੀਆਂ ਨਿਊਕਲੀਅਸ ਦਾ ਪ੍ਰਭਾਵੀ ਚਾਰਜ ਵੱਧਦਾ ਹੈ। ਬੇਟਾ ਜਿੱਦਾਂ ਆਪਾਂ ਪੀਰੀਅਡ ਵਿੱਚ ਖੱਬੇ ਤੋਂ ਸੱਜੇ ਪਾਸੇ ਜਾਂਦੇ ਹਾਂ, ਠੀਕ ਹੈ ਨਾ, ਲੈਫਟ ਟੂ ਰਾਈਟ ਜਾਂਦੇ ਹਾਂ, ਤੇ ਜਿਹੜਾ ਨਿਊਕਲੀਅਸ ਦਾ ਪ੍ਰਭਾਵੀ ਚਾਰਜ ਵੱਧਦਾ ਹੈ ਯਾਨੀ ਨਿਊਕਲੀਅਰ ਚਾਰਜ ਵੱਧਦਾ ਹੈ ਅਤੇ ਪਰਮਾਣੂ ਦਾ ਇਲੈਕਟ੍ਰੋਨ ਗੁਵਾਉਣ ਦੀ ਸਮਰੱਥਾ ਵੀ ਘੱਟ ਹੋ ਜਾਂਦੀ ਹੈ, ਜਿਸ ਕਰਕੇ ਪੀਰੀਅਡ ਵਿੱਚ ਖੱਬੇ ਤੋਂ ਸੱਜੇ ਪਾਸੇ ਜਾਂਦਿਆਂ ਧਾਤਵੀ ਸੁਭਾਅ ਘੱਟ ਜਾਂਦਾ ਹੈ, ਠੀਕ ਹੈ ਨਾ। ਮਤਲਬ ਗੈਲੀਅਮ ਜਿਹੜਾ ਉਹ ਸਭ ਤੋਂ ਵੱਧ ਧਾਤਵੀ ਹੈ। ਪੀਰੀਅਡ ਵਿੱਚ ਖੱਬੇ ਤੋਂ ਸੱਜੇ ਵੱਲ ਜਾਂਦਿਆਂ ਨਿਊਕਲੀਅਸ ਪ੍ਰਭਾਵ ਜਿਹੜਾ ਹੁੰਦਾ ਦੈਟ ਇਜ਼ ਨਿਊਕਲੀਅਰ ਚਾਰਜ ਉਹ ਵੱਧਦਾ ਹੈ, ਪਰ ਜਿਹੜਾ ਧਾਤਵੀ ਸੁਭਾਅ ਹੈ ਉਹ ਘੱਟ ਜਾਂਦਾ ਹੈ। ਇਸ ਲਈ ਜਿਹੜਾ ਗੈਲੀਅਮ ਹੈ ਉਹ ਸਭ ਤੋਂ ਵੱਧ ਮੈਟੈਲਿਕ ਹੈ। ਬੇਟਾ ਇਹ ਕੁਐਸਚਨ ਐਗਜ਼ਾਮੀਨੇਸ਼ਨ ਪੁਆਇੰਟ ਆਫ ਵਿਊ ਨਾਲ ਵੈਰੀ ਇੰਪੋਰਟੈਂਟ ਹੈ ਕਿਉਂਕਿ ਇਹ ਕੁਐਸਚਨ ਪੇਪਰ 'ਚ ਆਉਂਦੇ ਨੇ ਕਿ ਵਿਚ ਆਫ ਦ ਫੋਲੋਇੰਗ ਐਲੀਮੈਂਟਸ ਦ ਮੋਸਟ ਮੈਟੈਲਿਕ ਐਲੀਮੈਂਟ ਇਜ਼, ਠੀਕ ਹੈ। ਅਗਲਾ ਕੁਐਸਚਨ ਡਿਸਕਸ ਕਰਦੇ ਹਾਂ। ਔਰ ਬੇਟਾ ਜਦੋਂ ਤੁਸੀਂ ਬੁੱਕ 'ਚੋਂ ਪੜ੍ਹਦੇ ਹੋ ਤਾਂ ਬਹੁਤ ਜ਼ਿਆਦਾ ਹੈਫਜ਼ਰਟ ਹੈ, ਮਤਲਬ ਕਿ ਤੁਹਾਨੂੰ ਪ੍ਰੋਪਰ ਐਸਾ ਸਮਝ ਨਹੀਂ ਆਉਂਦਾ, ਇਸ ਲਈ ਮੈਂ ਇਹਨਾਂ ਨੂੰ ਕੁਐਸਚਨਸ ਦੀ ਫਾਰਮ 'ਚ ਲਿਆ ਕਿ ਤੁਹਾਨੂੰ ਇਹਨਾਂ ਦੀ ਕੋਈ ਵੀ ਕਨਫਿਊਜ਼ਨ ਨਾ ਹੋਏ।
ਅੱਗੇ ਗੱਲ ਆਪਾਂ ਕਰਦੇ ਹਾਂ ਤੱਤ XCl2 ਸੂਤਰ ਵਾਲਾ ਇੱਕ ਕਲੋਰਾਈਡ ਬਣਾਉਂਦਾ ਹੈ ਜੋ ਕਿ ਇੱਕ ਉੱਚ ਪਿਘਲਨ ਅੰਕ ਦਾ ਠੋਸ ਹੈ। ਵੈਰੀ ਇੰਪੋਰਟੈਂਟ ਇੱਕ ਔਰ ਕੁਐਸਚਨ ਤੁਹਾਡੀ ਧਾਤਾਂ 'ਚ ਵੀ ਆਉਂਦਾ ਹੈ ਔਰ ਵੈਰੀ ਇੰਪੋਰਟੈਂਟ ਕੁਐਸਚਨ ਕਹਿੰਦਾ ਕਿ ਤੱਤ ਜਿਹੜਾ X ਹੈ ਉਹ XCl2 ਸੂਤਰ ਵਾਲਾ ਇੱਕ ਕਲੋਰਾਈਡ ਬਣਾਉਂਦਾ ਹੈ ਜੋ ਕਿ ਉੱਚ ਪਿਘਲਨ ਅੰਕ ਜਾਂ ਉਹਦਾ ਮੈਲਟਿੰਗ ਪੁਆਇੰਟ ਬਹੁਤ ਜ਼ਿਆਦਾ ਹੈ। ਇਹ ਤੱਤ X ਸੰਭਵ ਤੌਰ ਤੇ ਆਵਰਤੀ ਸਾਰਣੀ ਦੇ ਉਸ ਗਰੁੱਪ ਵਿੱਚ ਹੋਵੇਗਾ ਜਿਸ ਵਿੱਚ ਸੋਡੀਅਮ ਜਾਂ ਮੈਗਨੀਸ਼ੀਅਮ ਜਾਂ ਅਲਮੀਨੀਅਮ ਜਾਂ ਸਿਲੀਕੋਨ ਹੋਏਗਾ। ਕਹਿੰਦਾ ਜੇਕਰ ਤੱਤ XCl2 ਸੂਤਰ ਦਾ ਕਲੋਰਾਈਡ ਬਣਾਉਂਦਾ ਹੈ ਤਾਂ ਤੱਤ X ਦੇ ਸੰਯੋਜਨ ਇਲੈਕਟ੍ਰੋਨ ਦੀ ਸੰਖਿਆ ਕਿੰਨੀ ਹੈ? 2। ਮੈਂ ਤੁਹਾਨੂੰ ਬੇਟਾ ਸਮਝਾਇਆ ਹੋਇਆ ਕਿ ਜਿੱਦਾਂ ਹੁਣ ਦੋ ਐਲੀਮੈਂਟ ਮੰਨ ਲਓ X ਤੇ Y ਆਪਸ 'ਚ ਮਿਲਦੇ ਨੇ, X ਤੇ ਕੋਈ 2 ਚਾਰਜ ਹੈ ਪਲੱਸ ਦੇ, ਠੀਕ ਹੈ, Y ਤੇ 3 ਚਾਰਜ ਹੈ ਮਾਈਨਸ ਦੇ, ਤੇ ਜਿਹੜਾ ਸਾਡਾ ਨਵਾਂ ਕੰਪਾਊਂਡ ਬਣੇਗਾ ਉਹ ਬਣੇਗਾ X ਦੀ 3 ਤੇ Y ਦੀ 2, ਠੀਕ ਹੈ। ਜਿਹੜਾ ਨਵਾਂ ਕੰਪਾਊਂਡ ਬਣੇਗਾ ਮਤਲਬ ਜੋ ਚਾਰਜ X ਤੇ ਸੀ ਉਹ Y ਦੇ ਪੈਰਾਂ 'ਚ ਚਲਾ ਗਿਆ, ਜੋ Y ਦੇ ਸੀ ਉਹ X ਦੇ ਪੈਰਾਂ 'ਚ ਚਲਾ ਗਿਆ। ਹੁਣ ਉਹਨੇ ਸਾਨੂੰ XCl2 ਕਿਹਾ। XCl2 ਮਤਲਬ ਕਿ X ਤੇ ਪਲੱਸ 2 ਚਾਰਜ ਸੀ ਤੇ ਉਹ Cl ਦੇ ਪੈਰਾਂ ਤੇ ਚਲਾ ਗਿਆ। ਇਹਦਾ ਮਤਲਬ X ਦੀ ਜਿਹੜੇ ਸੰਯੋਜਨ ਇਲੈਕਟ੍ਰੋਨ ਦੀ ਸੰਖਿਆ ਉਹ 2 ਹੈ, ਅਰਥਾਤ ਉਸਦੇ ਬਾਹਰਲੇ ਸ਼ੈਲ ਵਿੱਚ ਕਿੰਨੇ ਇਲੈਕਟ੍ਰੋਨ ਹੋਣਗੇ? 2। ਆਵਰਤੀ ਸਾਰਣੀ ਅਨੁਸਾਰ ਸਿਰਫ ਗਰੁੱਪ 2 ਦੇ ਤੱਤ ਯਾਨੀ ਬਰੀਲੀਅਮ, ਮੈਗਨੀਸ਼ੀਅਮ, ਕੈਲਸ਼ੀਅਮ ਤੇ ਸਟ੍ਰੋਂਸ਼ੀਅਮ ਤੇ ਬੇਰੀਅਮ ਦੇ ਇਹ ਬਾਹਰ ਹੀ ਤੁਹਾਡੇ ਕਿੰਨੇ ਹੈ? ਸੰਖਿਆ 2। ਇਸ ਲਈ ਤੁਹਾਨੂੰ ਪਤਾ ਹੈ ਸੋਡੀਅਮ ਦੇ ਬਾਹਰ 1, ਅਲਮੀਨੀਅਮ ਦੇ ਬਾਹਰ 3, ਸਿਲੀਕੋਨ ਦੇ ਬਾਹਰ 4। ਇਸ ਲਈ ਸਾਡਾ ਉੱਤਰ ਕੀ ਹੈ? B ਮੈਗਨੀਸ਼ੀਅਮ। X ਤੱਤ ਉਸ ਗਰੁੱਪ ਵਿੱਚ ਹੈ ਜਿਸ ਵਿੱਚ ਮੈਗਨੀਸ਼ੀਅਮ ਹੈ ਕਿਉਂਕਿ ਮੈਗਨੀਸ਼ੀਅਮ ਇੱਕ ਧਾਤ ਹੁੰਦੀ ਹੈ ਅਤੇ ਆਇਨੀ ਕਲੋਰਾਈਡ ਬਣਾਉਣ ਦੀ ਸਮਰੱਥਾ ਰੱਖਦੀ ਹੈ। ਇਹਦਾ ਮਤਲਬ ਇਸ ਧਾਤ ਦਾ ਫਾਰਮੂਲਾ ਕੀ ਹੋ ਗਿਆ? MgCl2, ਠੀਕ ਹੈ, ਔਰ ਇਹਦਾ ਪਿਘਲਨ ਅੰਕ ਵੀ ਵੱਧ ਹੈ। ਜਿਹੜਾ ਸੋਡੀਅਮ ਬਣਾਉਂਦਾ ਉਹਦਾ ਵੀ ਬੇਟਾ ਤੁਹਾਨੂੰ ਪਤਾ ਹੈ ਕਿ ਜਿਹੜਾ ਸੋਡੀਅਮ ਕਲੋਰਾਈਡ ਬਣਾਉਂਦਾ ਉਹ NaCl, ਜਿਹੜਾ ਮੈਗਨੀਸ਼ੀਅਮ MgCl2, ਜਿਹੜਾ ਅਲਮੀਨੀਅਮ AlCl3, ਠੀਕ ਹੈ, ਜਿਹੜਾ ਸਿਲੀਕਨ CiSCl4, ਠੀਕ ਹੈ। ਚਲੋ ਅਗਲਾ ਇੱਕ ਕੁਐਸਚਨ ਡਿਸਕਸ ਹੋਰ ਕਰ ਲੈਂਦੇ ਹਾਂ ਅੱਜ। ਕਿਸ ਤੱਤ ਵਿੱਚ 2 ਸ਼ੈਲ ਹਨ ਅਤੇ ਦੋਵਾਂ ਵਿੱਚ ਇਲੈਕਟ੍ਰੋਨ ਪੂਰੇ ਹਨ? ਇਲੈਕਟ੍ਰੋਨਿਕ ਤਰਤੀਬ ਕਿਸ ਦੀ 282 ਹੈ? ਕੁੱਲ 3 ਸ਼ੈਲ ਅਤੇ ਸੰਯੋਜਕ ਸ਼ੈਲ ਵਿੱਚ 4 ਇਲੈਕਟ੍ਰੋਨ ਹੈ। ਬੇਟਾ ਪੇਪਰ 'ਚ ਇੱਦਾਂ ਦੇ ਹੀ ਕੁਐਸਚਨ ਆਣੇ ਹੈ ਕਿ ਕਿੱਦਾਂ ਦੇ, ਕਿ ਇਹਨਾਂ ਦੀ ਉਦਾਹਰਨ ਦਿਓ। ਸਭ ਤੋਂ ਪਹਿਲੇ ਤਾਂ ਜਦੋਂ ਪੂਰੇ ਸ਼ੈਲ ਭਰੇ ਦੀ ਗੱਲ ਆਵੇ ਤਾਂ ਤੁਹਾਨੂੰ ਗੱਲ ਲੱਗਣੀ ਚਾਹੀਦੀ ਨੋਬਲ ਗੈਸਿਸ ਦੀ, ਠੀਕ ਹੈ। ਤੁਸੀਂ ਕੀ ਕਹਿਣਾ? ਨੋਬਲ ਗੈਸਿਸ ਦੀ ਦੇਖੋ, ਪਹਿਲਾ ਹੀਲੀਅਮ ਹੈ, ਠੀਕ ਹੈ, ਨਿਓਨ ਮੈਂ ਉੱਤੇ ਵੀ ਗੱਲ ਕੀਤੀ ਸੀ ਉਹਦੇ ਦੋਨੋਂ ਸ਼ੈਲ ਭਰੇ ਹੈ। ਇਹਦਾ ਮਤਲਬ ਸਾਡੇ ਪਹਿਲੇ ਕੁਐਸਚਨ ਦਾ ਆਨਸਰ ਹੈ ਨਿਓਨ, ਕਿ ਉਹ ਤੱਤ ਜਿਹਦੇ 2 ਸ਼ੈਲ ਹਨ ਅਤੇ ਦੋਵਾਂ ਵਿੱਚ ਇਲੈਕਟ੍ਰੋਨ ਪੂਰੇ ਭਰੇ ਹੋਣ। ਦੂਜੀ ਗੱਲ ਕਰਾਂਗੇ ਇਲੈਕਟ੍ਰੋਨਿਕ ਤਰਤੀਬ ਦੀ, 282, ਇਹ ਤਾਂ ਹੁਣੇ ਹੀ ਆਪਾਂ ਡਿਸਕਸ ਕੀਤਾ। ਮੈਗਨੀਸ਼ੀਅਮ, ਠੀਕ ਹੈ ਨਾ, ਇਲੈਕਟ੍ਰੋਨ ਤਰਤੀਬ 282 ਦਾ ਜੋੜ ਕੀ ਹੈ? 12, ਪਰਮਾਣੂ ਅੰਕ ਕੀ ਹੈ? 12, ਇਸ ਲਈ ਉਹ ਮੈਗਨੀਸ਼ੀਅਮ ਹੈ। ਬੇਟਾ ਮੈਂ ਬਾਰ-ਬਾਰ ਕਹਿ ਰਹੀ ਹਾਂ ਟਿਪਸ ਐਂਡ ਟ੍ਰਿਕਸ ਦੇ ਵਿੱਚ ਜਾ ਕੇ ਪਹਿਲੇ 20 ਐਲੀਮੈਂਟਸ ਯਾਦ ਕਰਨ ਦਾ ਕੋਡ ਹੈ, ਪੀਰੀਓਡਿਕ ਟੇਬਲ ਯਾਦ ਕਰਨ ਦਾ ਕੋਡ ਹੈ, ਰਿਐਕਟਿਵਿਟੀ ਸੀਰੀਜ਼ ਯਾਦ ਕਰਨ ਦਾ ਕੋਡ ਹੈ। ਪਲੀਜ਼ ਉਹਨਾਂ ਨੂੰ ਯਾਦ ਕਰੋ ਤਾਂ ਹੀ ਤੁਸੀਂ ਇਹ ਚੈਪਟਰ ਕਰ ਸਕਦੇ ਹੋ। ਅੱਗੇ ਥਰਡ ਕੁਐਸਚਨ ਦੀ ਗੱਲ ਕਰਾਂਗੀ। ਕੁੱਲ 3 ਸ਼ੈਲ KLMN ਹਨ, ਇਸ ਲਈ ਬਾਹਰੀ ਸ਼ੈਲ ਵਿੱਚ 4 ਇਲੈਕਟ੍ਰੋਨ ਹਨ, ਜਿਸ ਕਰਕੇ ਇਸ ਦੀ ਇਲੈਕਟ੍ਰੋਨਿਕ ਤਰਤੀਬ। ਅੱਛਾ, ਕੁਐਸਚਨਸ ਆਪਾਂ ਜਿਹੜਾ ਕਰਨਾ ਸੀ ਕਿ ਕੁੱਲ 3 ਸ਼ੈਲ ਕਿਹਦੇ 'ਚ ਹੈ ਤੇ ਬਾਹਰ ਇਲੈਕਟ੍ਰੋਨ ਕਿਹਦੇ 'ਚ ਹੈ? 4। ਬੇਟਾ ਕੁੱਲ KLM, ਮੈਂ ਤੁਹਾਨੂੰ ਪਹਿਲਾ ਸ਼ੈਲ ਦੱਸਿਆ ਸੀ K ਹੈ, ਦੂਜਾ ਦੱਸਿਆ L, ਤੀਜਾ M। ਇਸ ਲਈ ਬਾਹਰੀ ਸ਼ੈਲ ਵਿੱਚ ਕਿੰਨੇ ਇਲੈਕਟ੍ਰੋਨ ਹੈ? 4 ਇਲੈਕਟ੍ਰੋਨ ਹਨ, ਜਿਸ ਕਰਕੇ ਇਸ ਦੀ ਇਲੈਕਟ੍ਰੋਨਿਕ ਕਨਫਿਗਰੇਸ਼ਨ ਕੀ ਹੋਣੀ ਚਾਹੀਦੀ? 284। ਹੁਣ 284 ਟੋਟਲ ਕਰੀਏ, 8 + 2 10 + 4 14, ਤੇ 14 ਕਿਹਦਾ ਪਰਮਾਣੂ ਅੰਕ ਹੈ? ਸਿਲੀਕੋਨ ਦਾ, ਠੀਕ ਹੈ ਬੇਟਾ, ਵੈਰੀ ਇੰਪੋਰਟੈਂਟ। ਇੱਦਾਂ ਤੁਸੀਂ ਕੀ ਕਰ ਸਕਦੇ ਹੋ, ਤੁਹਾਨੂੰ ਤਰੀਕਾ ਆ ਗਿਆ ਕਿ ਜਿੰਨੇ ਸ਼ੈਲ ਲਿਖੇ ਹੋਏ ਹੈ, ਜੇ ਬਾਹਰਲੇ ਸ਼ੈਲ 'ਚ 4 ਇਲੈਕਟ੍ਰੋਨ ਹੈ ਨਾਲ 3 ਸ਼ੈਲ ਦੱਸੇ ਤਾਂ ਪਤਾ ਹੈ ਕਿ ਪਹਿਲੇ 'ਚ 2 ਇਲੈਕਟ੍ਰੋਨ ਹੈ, ਦੂਜੇ 'ਚ ਕਿੰਨੇ ਹੈ? ਯਾਨੀ K 'ਚ ਤੁਹਾਡੇ 2 ਇਲੈਕਟ੍ਰੋਨ ਹੈ ਨਾ, 8 L 'ਚ ਹੈ ਤੇ M 4 'ਚ। ਇੱਦਾਂ ਬੇਟਾ ਤੁਸੀਂ ਬਹੁਤ ਆਸਾਨੀ ਨਾਲ ਇਹ ਕੁਐਸਚਨ ਕਰ ਸਕਦੇ ਹੋ। ਆਪਾਂ ਲਾਸਟ ਇੱਕ ਡਿਸਕਸ ਕਰ ਲੈਂਦੇ ਹਾਂ। ਦੂਜੇ ਸ਼ੈਲ ਵਿੱਚ ਪਹਿਲੇ ਨਾਲੋਂ 2 ਗੁਣੇ ਇਲੈਕਟ੍ਰੋਨ ਹੈ। ਅਗਰ ਪਹਿਲੇ 'ਚ ਉਹਦੇ ਕੋਲ ਕਿੰਨੇ ਇਲੈਕਟ੍ਰੋਨ ਹੈ? 2 ਗੁਣੇ, ਤੇ ਦੂਜੇ 'ਚ ਕਿੰਨੇ ਹੋਣਗੇ? ਉਹਦੇ ਕੋਲ 4। ਦੂਸਰੇ ਸ਼ੈਲ ਵਿੱਚ ਪਹਿਲੇ ਦੀ ਤੁਲਨਾ ਵਿੱਚ ਦੁੱਗਣੇ ਇਲੈਕਟ੍ਰੋਨ ਹਨ, ਇਸ ਲਈ ਇਲੈਕਟ੍ਰੋਨਿਕ ਤਰਤੀਬ ਕਿੰਨੀ ਹੋਏਗੀ? 2 4। 2 4 ਦਾ ਜੋੜ ਕਰੋ, 4 ਤੇ 2 6,
ਇਲੈਕਟ੍ਰੋਨਾਂ ਦਾ ਜੋੜ ਹੈ 6 ਤੇ ਪਰਮਾਣੂ ਸੰਖਿਆ 6 ਵਾਲਾ ਤੱਤ ਕੀ ਹੈ? ਕਾਰਬਨ। ਬੇਟਾ this is very important question due to examination point of view as well as meritorious point of view because these all are multiple choice questions। ਅੱਛਾ ਅੱਗੇ E ਕੁਐਸਚਨ ਦੀ ਗੱਲ ਕਰਾਂਗੇ। ਕੁੱਲ 2 ਸ਼ੈਲ ਸੰਯੋਜਕ ਸੈੱਲ ਵਿੱਚ 3 ਇਲੈਕਟ੍ਰੋਨ ਹਨ। ਕੁੱਲ 2 ਸ਼ੈਲ ਹੈ ਜੀ, ਪਹਿਲੇ 'ਚ 2 ਇਲੈਕਟ੍ਰੋਨ ਹੋ ਗਏ, ਸੰਯੋਜਕ ਸੈੱਲ 'ਚ 3 ਇਲੈਕਟ੍ਰੋਨ ਹੋ ਗਏ ਤੇ ਬੰਦੀ ਤਰਤੀਬ ਅਨੁਸਾਰ 3 ਜਮਾ 2 5 ਤੇ ਉਹ ਸਾਡਾ ਕੀ ਹੋ ਗਿਆ? ਬੋਰੋਨ। ਸਾਡਾ ਕੀ ਹੋ ਗਿਆ? ਬੋਰੋਨ। ਠੀਕ ਹੈ ਬੇਟਾ, ਇੱਦਾਂ ਹੀ ਅੱਜ ਮੈਂ ਤੁਹਾਡੇ ਨਾਲ ਆਧੁਨਿਕ ਵਰਤੀ ਸਾਰਣੀ ਦੇ ਡਿਫਰੈਂਟ ਕੁਐਸਚਨ ਤੁਹਾਡੇ ਨਾਲ ਡਿਸਕਸ ਕੀਤੇ। ਹੋਪ ਯੂ ਪੀਪਲ ਅੰਡਰਸਟੈਂਡ ਥੀਸ ਕੁਐਸਚਨ। ਕੰਟੀਨਿਊ ਰਵਾਂਗੇ ਇਸ ਚੈਪਟਰ ਦੀ ਈਚ ਐਂਡ ਐਵਰੀ ਟਰਮ ਨੂੰ ਆਪਾਂ ਕੁਐਸਚਨ ਦੀ ਫਾਰਮ 'ਚ ਲੈ ਲੈਣਾ ਤਾਂ ਕਿ ਤੁਸੀਂ ਪੇਪਰ 'ਚ ਜਦੋਂ ਆਉਂਦੇ ਆ ਕੁਐਸਚਨ ਤੁਸੀਂ ਕਨਫਿਊਜ਼ ਨਾ ਹੋ। ਟਿਲ ਦੈਨ, ਗੁੱਡ ਬਾਏ, ਟੇਕ ਕੇਅਰ ਯੂ ਪੀਪਲ।